बहुत सोहनी ट्रॉली कंटेनर जिन रूप दे दिता वा एक चलते फिरते होटल का वधिया तरीके दे नाल इनू मॉडिफाई किया गया तो बहुत ही वधिया देखदा केंद्र बनी हुई है। लोग आते हैं, ये उपरला हिस्सा है, ये कंटेनर के उपरला हिस्सा है, तुसी देख सकते हो लगभग दो दो टेबल जिहड़े लगे हुए ने, 15-16 बंदे जिहड़े आराम नाल बैठ के इत्थे खाना पीना खा सकते ने। ਮੈਂ ਜੀ ਫਿਰ ਕਿਹੜੀ ਕਿਹੜੀ ਚੀਜ਼ ਬਣਾਉਂਦੇ ਆ? ਆਪਾਂ ਪੀਜ਼ਾ, ਪਾਸਤਾ, ਸੈਂਡਵਿਚ, ਰੈਪ, ਫਰਾਈਸ, ਸ਼ੇਕ। ਬੁੱਢੇ ਸਾਹਿਬ ਦੇ ਮੇਲੇ 'ਤੇ ਬਹੁਤ ਜਦੋਂ ਸੰਗਤ ਲੰਘਦੀ ਇੱਧਰ ਬਹੁਤ ਜਾਣੇ ਬੜੇ ਖੁਸ਼ ਹੁੰਦੇ ਜਾਣ ਕੇ, ਬਹੁਤ ਜਾਣੇ ਫੋਟੋ ਖਿਚਾ ਕੇ ਜਾਂਦੇ ਜੀ ਇੱਥੇ, ਫੋਟੋ ਖਿਚਾ ਕੇ ਜਾਂਦੇ। ਹਾਂਜੀ, ਇੱਕ ਨਾ ਹੁੰਦੀ ਹੈ ਸੋਚ ਵੀ ਯਾਰ ਤੂੰ ਜੱਟਾਂ ਦਾ ਮੁੰਡਾ ਹੋ ਕੇ ਕਿਹੜੇ ਕੰਮ 'ਤੇ ਲੱਗ ਗਿਆ, ਯਾਰਾਂ ਦੋਸਤਾਂ ਨੇ ਆਖਿਆ ਨਹੀਂ? ਨਹੀਂ ਨਹੀਂ, ਯਾਰ ਦੋਸਤ ਤਾਂ ਸਗੋਂ ਆਪ ਕਹਿਣ ਡਿਆ ਵੀ ਆਪਾਂ ਇਹਦੀ ਇਕੜੀ ਬ੍ਰਾਂਚ ਖੋਲ੍ਹੀਏ ਕਿਤੇ ਨਾ ਕਿਤੇ, ਕੋਈ ਜਿਹੜਾ ਕੋਈ ਪਲੇਸ ਲੱਭੀਏ ਕੋਈ ਚੰਗੀ ਅਤੇ ਉੱਥੇ ਆਪਾਂ ਜਿਹੜਾ ਆ ਕਿੱਦਾਂ ਵੀ ਆ ਪਾਰਟਨਰਸ਼ਿਪ ਕਰਕੇ ਜਾਂ ਕਿਸੇ ਵੀ ਤਰੀਕੇ ਨਾਲ ਆ ਇਹਦੀ ਫਰੈਂਚਾਈਜ਼ੀ ਜਿਹੜੀ ਅੱਗੇ ਤੋਰੀਏ, ਨਵੀਂ ਬ੍ਰਾਂਚ ਖੋਲ੍ਹੀਏ। ਹਾਂਜੀ, ਅੱਛਾ ਜੇ ਗੱਲ ਕਰੀਏ ਤਾਂ ਹੁਣ ਤੱਕ ਕਿੰਨਾ ਕੁ ਖਰਚਾ ਆ ਚੁੱਕਾ ਤੁਹਾਡਾ? ਖਰਚਾ ਮੈਂ ਸਟਾਰਟਿੰਗ ਦੇ ਜਿੱਦਾਂ ਸਾਡੀ ਓਪਨਿੰਗ ਸੀ ਉਦੋਂ ਤੱਕ ਦਾ ਮੈਂ ਦੱਸ ਸਕਦਾ ਵੀ ਤਕਰੀਬਨ 10 ਲੱਖ ਰੁਪਇਆ ਸਾਡਾ ਲੱਗਾ ਸੀ। ਬਾਕੀ ਪਰਮਾਤਮਾ ਦੀ ਕਿਰਪਾ ਨਾਲ ਕੰਮ ਸ਼ੁਰੂ ਤੋਂ ਹੀ ਰਿਸਪੋਂਸ ਵਧੀਆ ਰਿਹਾ ਵਾ, ਜਿਹੜਾ ਸਰਕਲ ਆ ਉਦੋਂ ਤੋਂ ਹੀ ਪਹਿਲੇ ਦਿਨ ਤੋਂ ਹੀ ਚੱਲਣ ਲੱਗ ਪਿਆ ਵਧੀਆ, ਕੋਈ ਇਹ ਨਹੀਂ ਵੀ ਮੁੜ ਕੇ ਕੋਲੋਂ ਪਏ ਆ, ਉਹ ਵਿੱਚੋਂ ਸਰਕਲ 'ਚੋਂ ਹੀ ਜੇ ਕੋਈ ਹੋਰ ਅਸੀਂ ਖਰਚੇ ਕੀਤੇ ਵੀ ਆ ਵੀ ਉਹ ਕਮਾ ਕੇ ਹੀ ਵਿੱਚੋਂ ਦੇ ਲਾਤੇ, ਹੁਣ ਤਾਂ 100 ਹੀ ਲਾਤੇ ਆ, ਕੋਈ ਬਾਹਰੋਂ ਪੈਸਾ ਨਹੀਂ ਅਸੀਂ ਪਾਇਆ। एक अज बहुत घैंट चीज़ दिखाउणी है तुहानू, पंजाबियों के नवे नवे जुगाड़ जिहड़े आ ना उह लगदे आए ने शुरू तो, असीं पंजाबी लोग जिहड़े जुगाड़ लाउण च बड़े कामयाब हुंदे आ। इत्थे मेरे पिछे तुसीं तस्वीर देख सकदे हो कि ईट पॉइंट बनिया होया, इत्थे खाण पीण दा समान जिहड़ा उह तुहानू मिलदा है, ते चाचा पति इत्थे कम करदे आ, ते आपां उहनां कोलों वी जाणांगे सारा कुछ वी इहदा किवें उहनां ने सोचिया मन दे विच। लोक ਬਾਹਰ ਜਾਂਦੇ ਨੇ, ਇਹੋ ਕੰਮ ਕਰਦੇ ਨੇ, ਬਾਹਰ ਜਾ ਕੇ ਲੱਖਾਂ ਰੁਪਈਏ ਲਾ ਕੇ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਨੇ, ਪਰ ਇਸ ਚਾਚੇ ਭਤੀਜੇ ਨੇ ਆਪਣਾ ਕੰਮ ਕਰ ਇੱਥੇ, ਕਿਸਾਨ ਦੇ ਪੁੱਤ ਨੇ ਬਹੁਤ ਸੋਹਣੀ ਟਰਾਲੀ ਦਾ ਕੰਟੇਨਰ ਜਿਹਨੂੰ ਰੂਪ ਦੇ ਦਿੱਤਾ ਵਾ ਇੱਕ ਚੱਲਦੇ ਫਿਰਦੇ ਹੋਟਲ ਦਾ, ਅਤੇ ਅੱਜ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਦਿਖਾਉਂਦੇ ਹਾਂ, ਨਾਲੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿੱਥੋਂ ਇਹ ਆਈਡੀਆ ਸਾਰਾ ਵੇਖਿਆ। ਪਹਿਲਾਂ ਇੱਕ ਵਾਰੀ ਤਸਵੀਰਾਂ ਦਿਖਾ ਦਿਓ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਇਹਨੂੰ ਮੋਡੀਫਾਈ ਕੀਤਾ ਗਿਆ ਅਤੇ ਬਹੁਤ ਹੀ ਵਧੀਆ ਦਿੱਖ ਦਾ ਕੇਂਦਰ ਬਣੀ ਹੋਈ ਹੈ। ਲੋਕ ਆਉਂਦੇ ਨੇ, ਇੱਕ ਵਾਰੀ ਉੱਪਰ ਵੀ ਤੁਹਾਨੂੰ ਦਿਖਾਉਂਦੇ ਕਿ ਉੱਪਰ ਬੈਠਣ ਵਾਸਤੇ ਜਗ੍ਹਾ ਜਿਹੜੀ ਹੈ ਉਹ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣਾਈ ਗਈ ਹੈ, ਉੱਪਰ ਇਹਦੇ ਬਹਿਣ ਵਾਲੀ ਜਗ੍ਹਾ। ਇੱਕ ਵਾਰੀ ਆਪਾਂ ਉੱਤੇ ਵੀ ਚੱਲਾਂਗੇ, ਇਹ ਤਸਵੀਰ ਤੁਸੀਂ ਦੇਖੋਗੇ ਨਾ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਜਾਇਆ ਹੈ ਟਰਾਲੀ ਦੇ, ਇਹ ਉੱਪਰਲਾ ਹਿੱਸਾ ਹੈ, ਇਹ ਕੰਟੇਨਰ ਦੇ ਉੱਪਰਲਾ ਹਿੱਸਾ ਹੈ, ਤੁਸੀਂ ਦੇਖ ਸਕਦੇ ਹੋ ਲਗਭਗ ਦੋ ਦੋ ਟੇਬਲ ਜਿਹੜੇ ਲੱਗੇ ਹੋਏ ਨੇ, 15-16 ਬੰਦੇ ਜਿਹੜੇ ਆਰਾਮ ਨਾਲ ਬੈਠ ਕੇ ਇੱਥੇ ਖਾਣਾ ਪੀਣਾ ਖਾ ਸਕਦੇ ਨੇ। ਅਤੇ ਉੱਪਰਲੀ ਇੱਕ ਵਾਰੀ ਚੀਜ਼ ਦਿਖਾ ਦਿਓ, ਆਹ ਲਾਈਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਇਹ ਰਾਤ ਦੇ ਹਨੇਰੇ ਵਿੱਚ ਲਾਈਟਾਂ ਜਗਦੀਆਂ ਨੇ, ਆਹ ਸਾਰੇ ਜੁਗਾੜ ਤੁਸੀਂ ਦੇਖ ਸਕਦੇ ਹੋ ਕਿ ਇਹ ਬਲਬ ਜਿਹੜੇ ਰਾਤ ਨੂੰ ਜੋ ਜਗਦੇ ਨੇ, ਅਤੇ ਬਹੁਤ ਸੋਹਣੀ ਦਿੱਖ ਜਿਹੜੀ ਆ ਇਸ ਦੀ ਬਣ ਜਾਂਦੀ ਹੈ। ਇਹ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਅਤੇ ਗੱਲਬਾਤ ਵੀ ਕਰਾਵਾਂਗੇ ਕਿ ਇਹ ਕਿਵੇਂ ਵੀਰਾਂ ਨੂੰ ਆਈਡੀਆ ਆਇਆ ਅਤੇ ਕਿਵੇਂ ਇਹ ਸਾਰਾ ਕੁਝ ਇਹਨਾਂ ਨੇ ਕਰਨ ਦੀ ਨਵਾਂ ਕਰਨ ਦੀ ਕੋਸ਼ਿਸ਼ ਕੀਤੀ। ਕਿਸਾਨ ਦੇ ਪੁੱਤ ਨੇ ਲੱਖਾਂ ਰੁਪਈਏ ਲਾ ਕੇ ਬਣਾ ਦਿੱਤਾ ਫਾਸਟ ਫੂਡ ਦਾ ਇਹ ਸਾਰਾ ਖਾਣ ਪੀਣ ਦਾ ਜੁਗਾੜ, ਜਿਹੜੇ ਖਾਣ ਪੀਣ ਦੇ ਸ਼ੌਕੀਨ ਨੇ ਉਹਨਾਂ ਵਾਸਤੇ ਬਹੁਤ ਵਧੀਆ ਤਰੀਕੇ ਦੇ ਨਾਲ। ਦੂਰ ਤੁਹਾਨੂੰ ਰੋਡ ਵੀ ਦਿਖਾਈ ਦੇਵੇਗਾ ਉੱਪਰ ਬੈਠ ਕੇ, ਅਗਰ ਤੁਸੀਂ ਖਾਣਾ ਪੀਣਾ ਖਾਂਦੇ ਹੋ ਤਾਂ ਦੂਰ ਤੱਕ ਸਾਰਾ ਕੁਝ ਤੁਹਾਨੂੰ ਦਿਖਾਈ ਵੀ ਦੇਵੇਗਾ। ਲੋਕ ਬੜੇ ਇੱਕ ਦਿੱਖ ਦਾ ਕੇਂਦਰ ਬਣਿਆ ਹੋਇਆ ਹੈ ਅਤੇ ਲੋਕ ਦੂਰੋਂ ਦੂਰ ਆਉਂਦੇ ਨੇ, ਨੌਜਵਾਨ ਆਉਂਦੇ ਨੇ ਇੱਥੇ ਆ ਕੇ ਬੈਠ ਕੇ ਆਪਣਾ ਖਾਣ ਪੀਣ ਕਰਦੇ ਨੇ। ਆ ਜੋ, ਤੁਹਾਨੂੰ ਗੱਲਬਾਤ ਵੀ ਕਰਾਉਂਦੇ ਹਾਂ, ਚੱਲਦੇ ਵੀਰ ਕੋਲ ਦੇਖ ਸਕਦੇ ਹੋ, ਦੋਵੇਂ ਸਰਦਾਰ ਮੁੰਡੇ ਚਾਚਾ ਭਤੀਆ ਨੇ ਅਤੇ ਦੋਵੇਂ ਇੱਥੇ ਕੰਮ ਕਰਦੇ ਗੱਲਾਂ ਬਾਤਾਂ। ਬਾਈ ਜੀ ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਨਾਮ ਆਪਣਾ? ਪਹਿਲਾਂ ਮੇਰਾ ਨਾਮ ਮਨਪ੍ਰੀਤ ਸਿੰਘ ਹੈ। ਤੁਸੀਂ ਆਪਣਾ ਨਾਮ ਦੱਸਦੇ? ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਜੀ, ਫਿਰ ਕਿਵੇਂ ਨਵਾਂ ਆਈਡੀਆ ਆਇਆ? ਇਹ ਆਈਡੀਆ ਮੈਂ ਤਾਂ ਇਹ ਕਹਿ ਸਕਦਾ ਵੀ ਚਲੋ ਪਰਮਾਤਮਾ ਦੀ ਕਿਰਪਾ ਹੀ ਆ ਵੀ ਕਿਸੇ ਦੇ ਵਿੱਚ ਵੱਸ ਕੇ ਉਹਨੇ ਸਮਝ ਲਓ ਆਈਡੀਆ ਦਿੱਤਾ। ਇਸ ਚੀਜ਼ ਦਾ ਆਈਡੀਆ ਵੈਸੇ ਤਾਂ ਮੇਰੇ ਫਰੈਂਡ ਪ੍ਰਭ ਜੀ ਦਾ, ਕੈਨੇਡਾ ਰਹਿਣ ਡਿਆ ਜੀ, ਉਹਨੇ ਹੀ ਦਿੱਤਾ ਜੀ ਮੈਨੂੰ ਆਈਡੀਆ ਵੀ ਜੇ ਕੋਈ ਕੰਮ ਕਰਨਾ ਹੈ ਤਾਂ ਡਿਫਰੈਂਟ ਕਰ, ਅਤੇ ਵੀ ਜਿਹੜਾ ਆ ਡਿਫਰੈਂਟ ਚੀਜ਼ ਦਾ ਹੀ ਤਕਰੀਬਨ ਟ੍ਰੈਂਡ ਹੈ ਅੱਜ ਕੱਲ੍ਹ, ਬਸ ਤਾਂ ਕਰਕੇ ਜੀ। ਠੀਕ ਬਾਈ ਜੀ, ਫਿਰ ਕਿਹੜੀ ਕਿਹੜੀ ਚੀਜ਼ ਬਣਾਉਂਦੇ ਹੋ? ਆਪਾਂ ਪੀਜ਼ਾ, ਪਾਸਤਾ, ਸੈਂਡਵਿਚ, ਰੈਪ, ਫਰਾਈਸ, ਸ਼ੇਕ,
ਲੋਕ ਫਿਰ ਆਉਂਦੇ ਨੇ ਦੂਰੋਂ ਵੇਖਣ ਵਾਸਤੇ ਵੱਖਰੀ ਜੀ ਚੀਜ਼ ਯਾਨੀ ਕਿ ਇਟਾਲੀਅਨ ਫੂਡ ਜਿੰਨਾ ਵੀ ਆਪਣਾ ਸਾਰਾ ਟੋਟਲੀ ਆਪਣੇ ਮੁੰਡੇ ਨਵੇਂ ਨਵੇਂ ਜਿਹੜੇ ਆਉਂਦੇ ਆ ਸਾਰੇ ਹਨਾ ਹਾਂਜੀ ਹਾਂਜੀ ਬਹੁਤ ਬਹੁਤ ਜਿਸ ਤਰ੍ਹਾਂ ਬਾਬਾ ਬੁੱਢੇ ਸਾਹਿਬ ਦੇ ਮੇਲੇ ਤੇ ਬਹੁਤ ਜਦੋਂ ਸੰਗਤ ਲੰਘਦੀ ਇੱਧਰ ਬਹੁਤ ਜਾਣੇ ਬੜੇ ਖੁਸ਼ ਹੁੰਦੇ ਜਾਣ ਕੇ ਬਹੁਤ ਜਾਣੇ ਫੋਟੋ ਖਿਚਾ ਕੇ ਜਾਂਦੇ ਜੀ ਫੋਟੋ ਖਿਚਾ ਕੇ ਜਾਂਦੇ ਹਾਂ ਅੱਛਾ ਬਾਈ ਜੀ ਫਿਰ ਲੋਕ ਤਾਂ ਬਾਹਰ ਨੂੰ ਭੱਜਦੇ ਨੇ ਤੇ ਤੁਸੀਂ ਇੱਥੇ ਪੰਜਾਬ 'ਚ ਹੀ ਰਹਿ ਕੇ ਕੰਮ ਸ਼ੁਰੂ ਕਰਦਾ ਕੰਮ ਜੀ ਜਿੰਨਾ ਚਿਰ ਚਲੋ ਨਹੀਂ ਬਣਦਾ ਬਾਹਰ ਦਾ ਉਨਾ ਚਿਰ ਕੁਛ ਨਾ ਕੁਛ ਤਾਂ ਕਰਨਾ ਹੀ ਆ ਬਾਕੀ ਇਸ ਚੀਜ਼ ਦਾ ਇਹ ਆ ਵੀ ਜਿਹੜਾ ਐਕਸਪੀਰੀਅੰਸ ਇਸ ਚੀਜ਼ ਦਾ ਵੀ ਆ ਉਹ ਤਾਂ ਐਕਸਪੀਰੀਅੰਸ ਕਿਸੇ ਵੀ ਫੀਲਡ 'ਚ ਹੋਵੇ ਉਹ ਕਿਤੇ ਨਾ ਕਿਤੇ ਬਾਹਰ ਵੀ ਆ ਜਾਂ ਅੰਦਰ ਆ ਕਿਤੇ ਵੀ ਆ ਉਹ ਕੰਮ ਤਾਂ ਆਉਂਦਾ ਹੀ ਆ ਬਾਕੀ ਫੂਡ ਕਨਸੈਪਟ ਆ ਜੇ ਕੋਈ ਜੇ ਮੇਰਾ ਬਾਹਰ ਦਾ ਬਣਦਾ ਵਾ ਪਿੱਛੇ ਚਾਚਾ ਜੀ ਹੋਣੀ ਆ ਨਾਲ ਪਿੱਛੇ ਪੇਰੈਂਟਸ ਆ ਉਹ ਜ਼ਰੂਰ ਸਾਂਭਣਗੇ ਵਧੀਆ ਇਹ ਕੰਮ ਹੈ ਇੱਕ ਨਾ ਹੁੰਦੀ ਹੈ ਸੋਚ ਵੀ ਯਾਰ ਤੂੰ ਜੱਟਾਂ ਦਾ ਮੁੰਡਾ ਹੋ ਕੇ ਕਿਹੜੇ ਕੰਮ 'ਤੇ ਲੱਗ ਗਿਆ ਯਾਰਾਂ ਦੋਸਤਾਂ ਨੇ ਆਖਿਆ ਨਹੀਂ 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 ਯਾਰ ਦੋਸਤ ਤਾਂ ਸਗੋਂ ਆਪ ਕਹਿਣ ਡਿਆ ਵੀ ਆਪਾਂ ਇਹਦੀ ਅਗਲੀ ਬ੍ਰਾਂਚ ਖੋਲ੍ਹੀਏ ਕਿਤੇ ਨਾ ਕਿਤੇ ਕੋਈ ਜਿਹੜਾ ਕੋਈ ਪਲੇਸ ਲੱਭੀਏ ਕੋਈ ਚੰਗੀ ਅਤੇ ਉੱਥੇ ਆਪਾਂ ਜਿਹੜਾ ਆ ਕਿੱਦਾਂ ਵੀ ਆ ਪਾਰਟਨਰਸ਼ਿਪ ਕਰਕੇ ਜਾਂ ਕਿਸੇ ਵੀ ਤਰੀਕੇ ਨਾਲ ਆ ਇਹਦੀ ਫਰੈਂਚਾਈਜ਼ੀ ਜਿਹੜੀ ਅੱਗੇ ਤੋਰੀਏ ਨਵੀਂ ਬ੍ਰਾਂਚ ਖੋਲ੍ਹੀਏ ਹਾਂਜੀ ਭਾਅ ਜੀ ਤੁਸੀਂ ਚਾਚੇ ਲੱਗਦੇ ਜੇ ਵੀਰ ਦੇ ਅਤੇ ਸਭ ਤੋਂ ਜ਼ਿਆਦਾ ਹੁੰਦਾ ਵਾ ਵੀ ਵੱਡੇ ਜਿਹੜੇ ਆ ਉਹ ਸਾਥ ਦਿੰਦੇ ਆ ਅਤੇ ਉਹੀ ਕਹਿੰਦੇ ਹੁੰਦੇ ਵੀ ਕੀ ਕਰਨਾ ਅਤੇ ਕੀ ਨਹੀਂ ਕਰਨਾ ਇਹ ਤੁਹਾਨੂੰ ਲੱਗਿਆ ਨਹੀਂ ਵੀ ਇਹ ਕਿਹੜੇ ਕੰਮ 'ਚ ਆਪਾਂ ਪੈ ਚੱਲੇ ਨਹੀਂ ਭਾਈ ਬਹੁਤ ਵਧੀਆ ਕੰਮ ਆ ਕੰਮ ਮਾੜਾ ਕੋਈ ਵੀ ਨਹੀਂ ਹੁੰਦਾ ਭਾਵੇਂ ਵੱਡਾ ਛੋਟਾ ਕੋਈ ਕੰਮ ਨਹੀਂ ਮਾੜਾ ਨਹੀਂ ਹੁੰਦਾ ਬਾਕੀ ਖੇਤੀ ਦਾ ਵਾ ਉਹ ਵੀ ਆਪਣਾ ਨਾਲ ਨਾਲ ਉੱਧਰ ਚੱਲੀ ਜਾਂਦਾ ਹਾਂਜੀ ਚੱਲੀ ਜਾਂਦਾ ਨਾਲ ਨਾਲ ਨਹੀਂ ਬਾਪੂ ਨੇ ਨਹੀਂ ਆਖਿਆ ਵੀ ਨਹੀਂ ਇਹ ਕਿਹੜਾ ਕੰਮ ਕਰ ਲਿਆ ਨਹੀਂ ਨਹੀਂ ਕਿਸੇ ਨੇ ਨਹੀਂ ਆਖਿਆ ਜੀ ਸਾਰਿਆਂ ਸਾਥ ਹੀ ਦਿੱਤਾ ਸਾਥ ਹੀ ਦਿੱਤਾ ਹਾਂਜੀ ਠੀਕ ਅੱਛਾ ਫਰੈਂਡ ਸਰਕਲ ਵੀ ਖੁਸ਼ ਨੇ ਯਾਰ ਦੋਸਤ ਵੀ ਖੁਸ਼ ਨੇ ਸ਼ਾਦੀ ਹੋ ਗਈ ਤੁਹਾਡੀ ਹਾਂਜੀ ਹਾਂਜੀ ਸਰ ਹੋ ਗਈ ਹੈ ਘਰ ਵਾਲੀ ਨੇ ਨਹੀਂ ਆਖਿਆ ਵੀ ਨਹੀਂ ਨਹੀਂ ਇਹ ਕਿਹੜਾ ਕੰਮ ਨਹੀਂ ਨਹੀਂ ਕੰਮ ਤਾਂ ਤੁਹਾਨੂੰ ਮੈਂ ਦੱਸਿਆ ਹੀ ਹੈ ਵੀ ਕੰਮ ਦੇ ਕੋਈ ਵੀ ਹੈ ਜਿਹੜਾ ਵੀ ਉਹ ਓਕੇ ਹੀ ਹੈ ਕੰਮ ਕਰਨਾ ਚਾਹੀਦਾ ਇਨਸਾਨ ਨੂੰ ਕੋਈ ਵੀ ਪਹਿਲਾਂ ਖੇਤੀਬਾੜੀ ਕਰਦੇ ਰਹੇ ਹਾਂ ਜੀ ਅਤੇ ਨਾਲ ਨਾਲ ਚਲੋ ਵੇਟ ਕਰਦੇ ਰਹੇ ਬਾਹਰ ਦਾ ਵੀ ਕੋਈ ਨਾ ਕੁਛ ਹੋ ਜਾਵੇ ਸਹੀ ਅਤੇ ਹੁਣ ਜਿਹੜਾ ਆ ਇਸ ਚੀਜ਼ ਦਾ ਜਿਹੜਾ ਆ ਮੈਨੂੰ ਪਤਾ ਆ ਵੀ ਜਿਹੜਾ 100% ਜਿਹੜਾ ਬਾਹਰ ਜਾ ਕੇ ਵੀ ਉਸ ਚੀਜ਼ ਦਾ ਫਾਇਦਾ ਮਿਲਣਾ ਹਾਂਜੀ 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 ਅੱਛਾ ਇੱਕ ਚੀਜ਼ ਹੋਰ ਹੈ ਵੀ ਜ਼ਿਆਦਾਤਰ ਸਾਡੇ ਕਿਸਾਨ ਭਰਾ ਜਿਹੜੇ ਉਹ ਖੇਤੀ 'ਚੋਂ ਬਾਹਰ ਆਉਣਾ ਹੀ ਨਹੀਂ ਚਾਹੁੰਦੇ ਹੈ ਨਾ ਉਹ ਕਹਿੰਦੇ ਨਹੀਂ ਸਾਡੇ ਵਾਸਤੇ ਖੇਤੀ ਰਾਸ ਆਈ ਵੈਸੇ ਗੱਲ ਵੀ ਕਿਤੇ ਨਾ ਕਿਤੇ ਹੱਦ ਤੱਕ ਠੀਕ ਹੈ ਕਿਉਂਕਿ ਪੁਰਾਣੇ ਲੋਕ ਜਿਹੜੇ ਨੇ ਇਹਨਾਂ ਕੰਮਾਂ ਵਾਲੇ ਜ਼ਿਆਦਾ ਧਿਆਨ ਨਹੀਂ ਸੀ ਦਿੰਦੇ ਹੁਣ ਨਵੀਂ ਸੋਚ ਜਿਹੜੀ ਆ ਉਹ ਲੈ ਕੇ ਆ ਰਿਹਾ ਵੀ ਖੇਤੀਬਾੜੀ ਦੇ ਨਾਲ ਕੋਈ ਉਦਯੋਗ ਵੀ ਅਪਣਾਉਣਾ ਚਾਹੀਦਾ ਆਪਣਾ ਕਾਰੋਬਾਰ ਵੀ ਹੋਣਾ ਚਾਹੀਦਾ ਕਿਵੇਂ ਲੈਂਦੇ ਇਸ ਗੱਲ ਨੂੰ ਇਸ ਚੀਜ਼ 'ਚ ਪਹਿਲਾਂ ਤਾਂ ਦੋਸਤ ਆ ਆਪਣਾ ਹੀ ਆਪਾਂ ਉਹਨੇ ਪੜ੍ਹੇ ਲਿਖੇ ਹੀ ਨਹੀਂ ਆ ਵੀ ਆਪਾਂ ਨੌਕਰੀ ਕੋਈ ਲੈ ਸਕੀਏ ਕਿਉਂਕਿ ਜਿੱਦਾਂ ਕੰਪੀਟੀਸ਼ਨ ਬਹੁਤ ਜ਼ਿਆਦਾ ਆ ਜਿੱਦਾਂ ਸਾਰੇ ਆਲੇ ਦੁਆਲੇ ਕੰਪੀਟੀਸ਼ਨ ਆ ਦੂਜੇ ਨੰਬਰ 'ਤੇ ਸਰਕਾਰਾਂ ਦਾ ਵੀ ਥੋੜ੍ਹਾ ਕੁ ਮੈਨੂੰ ਲੱਗਦਾ ਦੋਸ਼ ਵੀ ਆਪਾਂ ਨੂੰ ਜੇ ਪ੍ਰੋਪਰ ਜਿੱਦਾਂ ਜੇ ਖੇਤੀਬਾੜੀ ਤੋਂ ਹੀ ਜਿੱਦਾਂ ਉਹਦਾ ਪ੍ਰੋਪਰ ਜਿਹੜਾ ਉਹਦੇ ਰੇਟ ਮਿਲ ਜਾਣ ਜਿਹੜੀ ਆਪਣੀਆਂ ਫਸਲਾਂ ਦੇ ਅਤੇ ਫਿਰ ਹੀ ਆਪਾਂ ਕੋਈ ਨਾ ਕੋਈ ਸੇਵਿੰਗ ਕਰਕੇ ਕੋਈ ਨਾ ਕੋਈ ਡਿਫਰੈਂਟ ਜਿਹੜਾ ਆ ਕੋਈ ਆਪਣਾ ਕੋਈ ਕੰਮ ਚਲਾ ਸਕਦੇ ਹਾਂ ਉਹ ਤਾਂ ਕੀਤੇ ਹੀ ਆ ਖੇਤੀਬਾੜੀ ਜਿੰਨੇ ਕਮਾਈ ਦੇ ਉਹ ਪਹਿਲਾਂ ਹੀ ਲੱਗ ਜਾਂਦੇ ਆ ਜਾਂ ਪਹਿਲਾਂ ਹੀ ਫੜੇ ਜਾਂਦੇ ਆ ਅਤੇ ਉਹ ਉੱਦਾਂ ਹੀ ਆ ਤਾਂ ਕਰਕੇ ਮੇਰੇ ਹਿਸਾਬ ਨਾਲ ਜਿਹੜੇ ਆ ਉਹ ਆਪਣੇ ਆਪ ਨੂੰ ਚੇਂਜ ਵੀ ਨਹੀਂ ਕਰ ਸਕਣ ਡਿਆ ਵੀ ਅਸੀਂ ਕੋਈ ਨਵਾਂ ਕੰਮ ਸ਼ੁਰੂ ਕਰੀਏ ਭਾਵੇਂ ਉਹ ਕਿਸੇ ਵੀ ਤਰ੍ਹਾਂ ਦਾ ਹੋਵੇ ਤੁਸੀਂ ਸਿਆਣੇ ਜੇ ਤੁਸੀਂ ਦੱਸੋ ਵੀ ਕੀ ਕਿਸਾਨਾਂ ਨੂੰ ਇਕੱਲਾ ਖੇਤੀਬਾੜੀ 'ਤੇ ਨਿਰਭਰ ਰਹਿਣਾ ਚਾਹੀਦਾ ਇਹੋ ਜਿਹੇ ਕਾਰੋਬਾਰ ਹੋਰ ਵੀ ਲੋਕਾਂ ਨੂੰ ਅਪਣਾਉਣੇ ਨਹੀਂ ਚਾਹੀਦੇ ਸਰ ਕੋਈ ਨਾ ਕੋਈ ਭਾਵੇਂ ਛੋਟਾ ਮੋਟਾ ਕਰੇ ਕਰਨਾ ਚਾਹੀਦਾ ਜ਼ਰੂਰ ਜੀ ਖੇਤੀ ਤਾਂ ਚਲੋ ਜੇ ਕੋਈ 30-40 ਕਿੱਲੇ ਵਾਲਾ ਜ਼ਮੀਨ ਵਾਲਾ ਹੋਊਗਾ ਤਾਂ ਉਹ ਭਾਵੇਂ ਇਕੱਲਾ ਖੇਤੀ ਤੋਂ ਨਹੀਂ ਦੇ ਥੋੜ੍ਹੀ ਪੈਲੀ ਵਾਲੇ ਦਾ ਨਹੀਂ ਕਰ ਸਕਦਾ ਭਾਅ ਜੀ ਅੱਜ ਕੱਲ੍ਹ ਜਿੰਨੀਆਂ ਬੱਚਿਆਂ ਦੀਆਂ ਫੀਸਾਂ ਐਰਾ ਵਗੈਰਾ ਜਿੰਨਾ ਖਰਚਾ ਨਾ ਮਹਿੰਗਾਈ ਹੋ ਚੁੱਕੀ ਆ ਇਕੱਲੀ ਖੇਤੀ ਦੇ ਵਿੱਚੋਂ ਨਹੀਂ ਜੇ ਸਰ ਦਾ ਅੱਛਾ ਭਾਅ ਜੀ ਜੇ ਗੱਲ ਕਰੀਏ ਕੁਛ ਨਾ ਕੁਛ ਕਰਨਾ ਚਾਹੀਦਾ ਜੀ ਨਾਲ ਭਾਵੇਂ ਛੋਟਾ ਮੋਟਾ ਹੀ ਕਰੇ ਕਰਨਾ ਚਾਹੀਦਾ ਜ਼ਰੂਰ ਜੀ ਜੀ ਅੱਛਾ ਜੇ ਗੱਲ ਕਰੀਏ ਤਾਂ ਹੁਣ ਤੱਕ ਕਿੰਨਾ ਕੁ ਖਰਚਾ ਆ ਚੁੱਕਾ ਤੁਹਾਡਾ ਖਰਚਾ ਮੈਂ ਸਟਾਰਟਿੰਗ ਦੇ ਜਿੱਦਾਂ ਸਾਡੀ ਓਪਨਿੰਗ ਹੀ ਉਦੋਂ ਤੱਕ ਤਾਂ ਮੈਂ ਦੱਸ ਸਕਦਾ ਵੀ ਤਕਰੀਬਨ 10 ਕੁ ਲੱਖ ਰੁਪਈਆ ਸਾਡਾ ਲੱਗਾ ਸੀ ਬਾਕੀ ਪਰਮਾਤਮਾ ਦੀ ਕਿਰਪਾ ਨਾਲ ਕੰਮ ਸ਼ੁਰੂ ਤੋਂ ਹੀ ਰਿਸਪੋਂਸ ਵਧੀਆ ਰਿਹਾ ਵਾ ਜਿਹੜਾ ਸਰਕਲ ਆ ਉਦੋਂ ਤੋਂ ਹੀ ਪਹਿਲੇ ਦਿਨ ਤੋਂ ਹੀ ਚੱਲਣ ਲੱਗ ਪਿਆ ਵਧੀਆ ਕੋਈ ਇਹ ਨਹੀਂ ਵੀ ਮੁੜ ਕੇ ਕੋਲੋਂ ਪਏ ਆ ਉਹ ਵਿੱਚੋਂ ਸਰਕਲ 'ਚੋਂ ਹੀ ਜੇ ਕੋਈ ਹੋਰ ਅਸੀਂ ਖਰਚੇ ਕੀਤੇ ਵੀ ਆ ਵੀ ਉਹ ਕਮਾ ਕੇ ਹੀ ਵਿੱਚੋਂ ਉਹਦੇ ਲਾ ਤੇ ਆਉਣ 'ਤੇ 100 ਹੀ ਲਾ ਤੇ ਆ ਕੋਈ ਬਾਹਰੋਂ ਪੈਸਾ ਨਹੀਂ ਅਸੀਂ ਪਾਇਆ ਅੱਛਾ ਅੱਛਾ ਹਾਂਜੀ 10 ਲੱਖ ਰੁਪਇਆ ਲੱਗ ਗਿਆ ਹਾਂਜੀ ਇੰਨੇ ਪੈਸੇ ਲਾ ਕੇ ਘਰਦਿਆਂ ਆਖਿਆ ਨਹੀਂ ਵੀ ਇੰਨੇ ਪੈਸੇ ਲਾਏ ਜਾਂਦੇ ਜੀ ਉੱਤੇ ਉਹ ਟਾਰਗੇਟ ਤਾਂ ਸਾਡਾ ਵੈਸੇ 5 ਕੁ ਲੱਖ ਦਾ ਸੀ ਵੀ 5-6 ਲੱਖ 'ਚ ਰੁਪਈਏ 'ਚ ਹੋ ਜੂਗਾ ਓਕੇ ਸਭ ਕੁਝ ਪਰ ਜਦੋਂ ਕੰਮ ਤਕਰੀਬਨ ਅਖੀਰ 'ਤੇ ਤਰਿਆ ਗਿਆ ਉਸ ਹਿਸਾਬ ਨਾਲ ਖਰਚੇ ਵੀ ਜਿਹੜੇ ਮੁੜ ਕੇ ਇੱਕਦਮ ਹੀ ਸਾਨੂੰ ਦਿਸੇ ਮੋਟੇ ਮੋਟੇ ਹੀ ਖਰਚੇ ਸੀ ਉਹਦੇ ਨਾਲ ਸਿੱਧੀ ਛਾਲ ਜੀ 10 ਲੱਖ ਦੇ ਕਿਸਾਨ ਵੀਰਾਂ ਨੂੰ ਇੱਕ ਮੈਸੇਜ ਦਿਓ ਕਿਸਾਨ ਵੀਰਾਂ ਨੂੰ ਇਹੋ ਮੈਸੇਜ ਆ ਵੀ ਕੁਝ ਵੀ ਆ ਵੈਸੇ ਤਕਰੀਬਨ ਮੈਨੂੰ ਅੱਜ ਤੱਕ ਅੱਜ ਲੱਗਦਾ ਆ ਵੀ ਹਰੇਕ ਪਰਿਵਾਰ 'ਚੋਂ ਕੋਈ ਇੱਕ ਮੈਂਬਰ ਹੈਗਾ ਹੀ ਆ ਬੱਚਾ ਬਾਹਰ ਅਤੇ ਤਾਂ ਕਰਕੇ ਵੀ ਮੈਂ ਕੁਛ ਕਹਿ ਸਕਦਾ ਵਾ ਵੀ ਥੋੜ੍ਹੀ ਕਿਸਾਨਾਂ ਦੀ ਵੀ ਜਿਹੜੀ ਜਾਨ ਸੌਖੀ ਆ ਅਤੇ ਜੇ ਨਹੀਂ ਹੈਗਾ ਪਰਿਵਾਰ 'ਚੋਂ ਕੋਈ ਬਾਹਰ ਕੁਛ ਨਾ ਕੁਛ
ਤੇ ਉਸ ਚੀਜ਼ ਦਾ ਜਾਂ ਆਪਣਾ ਛੋਟੇ ਲੈਵਲ ਤੋਂ ਸ਼ੁਰੂ ਕਰ ਲੈਣ ਜਿੰਨੇ ਕੁ ਉਹਨਾਂ ਦੀ ਪਹੁੰਚ ਆ ਤੇ ਉਹ ਕਰਨਾ ਚਾਹੀਦਾ। ਮੰਨ ਲਓ ਕੋਈ ਛੋਟਾ ਮੋਟਾ ਸ਼ੁਰੂ ਕਰਨਾ ਹੋਵੇ ਤੇ ਕਿੰਨਾ ਕੁ ਖਰਚਾ ਲਾ ਕੇ ਚਲਾਇਆ ਜਾ ਸਕਦਾ? ਜੇ ਅਸੀਂ ਇਹ ਉੱਪਰ ਸਿਟਿੰਗ ਦਾ ਨਾਮ ਇਹਨੂੰ ਕਰਦੇ ਆਪਾਂ ਵੀ ਕੋਈ ਸਿਟਿੰਗ ਦਾ ਨਾਂ ਇੰਨਾ ਖਰਚਾ ਲਾਉਂਦੇ ਮੇਰੇ ਹਿਸਾਬ ਨਾਲ ਕੋਈ 6-6 ਕੁ ਲਾਗੇ ਹੋ ਜਾਣਾ ਸਟਾਰਟ, 5-6 ਲੱਖ ਦੇ ਹੋ। ਹਾਂਜੀ, ਕੋਈ ਹੁਣ ਅਸੀਂ ਕੰਮ ਤਕਰੀਬਨ ਜਿੰਨਾ ਵੀ ਕਰਾਇਆ ਵੀ ਅਸੀਂ ਇੱਕ ਵਾਰੀ ਕਰਾਉਣਾ ਆ ਤਾਂ ਅਸੀਂ ਖਰਚਾ ਲਾਇਆ ਤਕਰੀਬਨ ਖੋਲੀ ਵੀ ਉਹ ਕੰਮ ਨਹੀਂ ਲਾਉਣਾ ਵੀ ਜੇ ਕੋਈ 1000 ਦੀ ਚੀਜ਼ ਆ ਵੀ ਅਸੀਂ 300 ਜਾਂ 400 ਵਾਲੀ ਨਾਲ ਸਾਰ ਲਈਏ, ਅਸੀਂ ਉਹ ਕੰਮ ਨਹੀਂ ਅਸੀਂ ਕੀਤਾ। ਉਹ ਕੰਮ ਨੂੰ ਵੀ ਜੇ ਪੈਂਦੇ ਤਾਂ ਫਿਰ ਸਾਡਾ ਵੀ ਸ਼ਾਇਦ ਕੋਈ 5-6 ਲੱਖ ਜਾਂ ਇੰਨੇ ਕੁ 'ਚ ਸਰ ਜਾਂਦਾ। ਅੱਛਾ, ਇਹ ਬਿਜਲੀ ਬੁਜਲੀ ਦਾ ਵੀ ਨਾਲ ਸਾਰਾ ਜਗਾੜ ਚੱਲਿਆ, ਇਹਦੇ ਵਿੱਚ ਕੁਝ ਜਨਰੇਟਰ ਵਗੈਰਾ ਫਿੱਟ ਕੀਤਾ ਜਾਂ ਬਸੋਂ ਬਿਜਲੀ ਦੇਣੀ ਪੈਂਦੀ? ਨਹੀਂ, ਜਨਰੇਟਰ ਅਸੀਂ ਇੱਕ ਥੱਲੇ ਕੀਤਾ ਹੈ ਜੀ, ਆਪਣਾ ਰੱਖਿਆ ਲਿਆ ਕੇ ਘਰੋਂ, ਅਤੇ ਬਾਕੀ ਜਿਹੜਾ ਆ ਉਹ ਬਿਜਲੀ ਦੇ ਜੀ, ਸਭ ਮੀਟਰ ਲਾਇਆ। ਬਿਜਲੀ ਦੇ ਵਿੱਚ? ਹਾਂਜੀ ਹਾਂਜੀ, ਬਿਜਲੀ ਦਾ ਹੀ ਹੈ ਸਾਰੀ ਖੇਡ। ਇੱਕ ਆਖਰੀ ਕਮੈਂਟ, ਇੱਕ ਆਖਰੀ ਕਮੈਂਟ। ਹਾਂਜੀ, ਇਹ ਬਿਜਲੀ ਦਾ ਤੁਸੀਂ ਕਹਿਣ ਦਿਆ, ਬਿਜਲੀ ਦਾ ਇਹ ਸਿੰਘ ਫਾਊਂਡੇਸ਼ਨ ਵਾਲਾ ਆਪਣਾ ਮੁੰਡਾ ਮਿੱਤਰ ਆ ਜੀ, ਉਹਨੇ ਬਹੁਤ ਜ਼ਿਆਦਾ ਸਾਡਾ ਸਾਥ ਦਿੱਤਾ ਵਿਚਾਰੇ ਨੇ। ਹਾਂਜੀ, ਥੱਲੇ ਬੇਸਮੈਂਟ ਜੋ ਵੀ ਸਾਡਾ ਸਮਾਨ ਰੱਖਣ ਵਾਸਤੇ ਸਾਰਾ ਬਹੁਤ ਸਾਥ ਦਿੱਤਾ ਹੈ ਮੁੰਡੇ ਨੇ। ਹਾਂਜੀ, ਧੰਨਵਾਦ ਜੀ, ਉਹਦਾ ਵੀ ਬਹੁਤ ਬਹੁਤ। ਠੀਕ ਹੈ ਜੀ। ਸੋ ਇਹ ਨੇ ਉਹ ਚਾਚਾ ਭਤੀਆ ਜਿਹੜੇ ਕੰਮ ਕਰਦੇ ਨੇ, ਅਤੇ ਅੱਜ ਅਸੀਂ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਅਸੀਂ ਕਈ ਵਾਰੀ ਸੋਚਦੇ ਹਾਂ ਵੀ ਯਾਰ ਲੋਕਾਂ ਦਾ ਕੰਮ ਹੋਰ ਕੋਈ ਕਰਾਂਗੇ ਖੇਤੀਬਾੜੀ ਤੋਂ ਇਲਾਵਾ, ਅਤੇ ਲੋਕ ਸਾਨੂੰ ਕੀ ਆਖਣਗੇ। ਪਰ ਇੱਥੇ ਕੋਈ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਕਿਸਾਨ ਵੀਰਾਂ ਨੂੰ ਵੀ ਚਾਹੀਦਾ ਵੀ, ਹਰ ਇੱਕ ਬੰਦੇ ਨੂੰ ਚਾਹੀਦਾ ਹੈ, ਇਕੱਲਾ ਕਿਸਾਨਾਂ ਨੂੰ, ਹੋਰ ਵੀ ਬੰਦਿਆਂ ਨੂੰ ਚਾਹੀਦਾ ਹੈ ਕਿ ਇਸ ਇਹਨਾਂ ਵੱਖਰੀ ਵੱਖਰੀ ਫੀਲਡ ਦੇ ਵਿੱਚ ਆਉਣ। ਜਿਸ ਤਰ੍ਹਾਂ ਕੋਈ ਚੰਗਾ ਪਕਵਾਨ ਜਾਣਦਾ ਜਾਂ ਕਿ ਦੇਸੀ ਜੁਗਾੜ, ਜਿਸ ਤਰ੍ਹਾਂ ਕਈਆਂ ਨੇ ਵੇਖੇ ਵੀ ਸਰ੍ਹੋਂ ਦਾ ਸਾਗ ਮੱਕੀ ਦੀ ਰੋਟੀ ਚਲਾਈ, ਇਹਨਾਂ ਵੀਰਾਂ ਨੇ ਪੀਜ਼ਾ ਔਰ ਪਾਸਤਾ ਜੋ ਵੀ ਫਾਸਟ ਫੂਡ ਦਾ ਜਿਹੜਾ ਕਾਰੋਬਾਰ ਇਹਨਾਂ ਵੀਰਾਂ ਨੇ ਚਲਾਇਆ। ਜੇ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਹੋਰ ਵੀ ਵੀਰਾਂ ਤੱਕ ਇਹ ਗੱਲ ਪਹੁੰਚੇ ਕਿ ਯਾਰ ਇੰਨੇ ਇੰਨੇ ਪੈਸੇ ਲਾ ਕੇ ਬਾਹਰ ਜਾਂਦੇ ਹੋ, ਉਹੀ ਪੈਸੇ ਲਾ ਕੇ ਆਪਣਾ ਕਾਰੋਬਾਰ ਕਰੋ ਅਤੇ ਖੁਦ ਆਪਣੇ ਕਾਰੋਬਾਰ ਦੇ ਖੁਦ ਮਾਲਕ ਬਣੋ। ਦੇਖਦੇ ਰਹੋ ਸੁਰਖਾਬ ਟੀ ਵੀ ਤਰਨ ਤਾਰਨ। ਧੰਨਵਾਦ।